ਕਰੀਬ 11 ਸਾਲ ਪਹਿਲਾਂ ਕੋਟਕਪੂਰਾ ਦੇ ਇੱਕ ਪੱਤਰਕਾਰ ਵੱਲੋਂ ਚੋਣਾਂ ਦੇ ਮੌਕੇ ਸੁਖਬੀਰ ਸਿੰਘ ਬਾਦਲ ਵੱਲੋਂ ਕੈਮਰਾ ਤੋੜਨ ਅਤੇ ਕੁੱਟਮਾਰ ਦਾ ਮਾਮਲਾ ਫਰੀਦਕੋਟ ਅਦਾਲਤ ਵਿੱਚ ਕੀਤਾ ਗਿਆ ਸੀ, ਜਿਸ ਵਿੱਚ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅੱਜ ਫਰੀਦਕੋਟ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਹੋਏ। ਇਸ ਮੌਕੇ ਫਰੀਦਕੋਟ ਦੇ ਯੂਥ ਕਾਂਗਰਸ ਦੇ 2 ਦਰਜਨ ਦੇ ਕਰੀਬ ਮੈਂਬਰਾਂ ਨੂੰ ਪੁਲਿਸ ਵੱਲੋਂ ਉਸ ਵਕਤ ਹਿਰਾਸਤ ਵਿੱਚ ਲੈ ਲਿਆ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਚਾਹੁੰਦੇ ਸਨ। ਇਸ ਮੌਕੇ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਵਕੀਲ ਸਤਨਾਮ ਸਿੰਘ ਕਲੇਰ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਲੀ ਤਰੀਕ 25 ਫਰਵਰੀ 2016 ਪਈ ਹੈ। ਉਹਨਾਂ ਦੱਸਿਆ, ਸੁਖਬੀਰ ਸਿੰਘ ਬਾਦਲ ਵੱਲੋਂ ਕੋਰਟ ਵਿੱਚ ਕਿਹਾ ਗਿਆ ਹੈ ਇਹ ਕੇਸ ਝੂਠਾ ਹੈ ਤੇ ਮੈਨੂੰ ਕੋਰਟ ਤੇ ਪੂਰਾ ਵਿਸ਼ਵਾਸ ਹੈ। ਉਹਨਾਂ ਤੇ ਪਹਿਲਾਂ ਵੀ ਕਈ ਕੇਸ ਹੋਏ ਹਨ ਅਤੇ ਉਹਨਾਂ ਵਿੱਚ ਬਾਇਜ਼ਤ ਬਰੀ ਹੋਏ ਹਨ। आज सिर्फ जो एविडेंस हुई थी प्रोसिक्यूशन की, कंप्लेनेंट की, पुलिस वालों की, डॉक्टरों की, वो पुट करनी होती है एज पर लॉ अक्यूज्ड को। वो सरदार सुखबीर सिंह बादल जी को आज पुट की है, उन्होंने अपने जॉब कोड को उसमें दे दिए हैं, उनकी प्ली लिख ली है। क्या आपने कुछ और कहना है? उसमें भी उन्होंने बता दिया कि ये केस झूठा है, फैब्रिकेटेड है और पहले से ही प्लांटेड था ये केस मेरे पर लगाना, तो उन्होंने लगा दिया है। सो नेक्स्ट डेट 25/2 पड़ी है फॉर डिफेंस एविडेंस। इसके अगला पड़ाव यह है कि हमने डिफेंस की एविडेंस दी है, लिस्ट दे दी कि हमारे ये अगवा समन किए जाएं, उन्होंने वो अगवा समनिंग का ऑर्डर कर दिया और वो अगवा उस डेट पे आएंगे 25 पे। हाँ जी, रफली दैट इज द रिकॉर्ड। गोवा तो 5 ही हैं, रिकॉर्ड 8-10 जगह से अनाउंस में से। सो दैट विल कम। और कंप्लेनेंट ने भी एक एप्लीकेशन लगाई 311 की कि मैं कोई रिकॉर्ड देना चाहता हूँ, उसका हम जवाब 25 को दे देंगे। उसकी पहले ऐसी 2 एप्लीकेशन डिसमिस हो चुकी है अंडर सेम सेक्शन, तीसरी उसने दी है, कोर्ट ने लेनी है, हम उसका जवाब 25 को दे देंगे। जैसा उन्हें 25 को मांगा जवाब। माननीय जज साहब का कुछ और इस पे मांगना है? नो एक्सप्रेशन, बिकॉज अगर आप जो पूछ रहे हो ना कि एक्सप्रेशन होता है, कोई होता है, दैट अमाउंट टू जजमेंट बिफोर जजमेंट इन इंग्लिश वो वर्ड है, सो दैट कोर्ट नेवर एक्सप्रेसेस। उन्होंने तो उसकी एप्लीकेशन भी ले ली, हमारी भी ले ली, बयान लिख लिया, डेट 25/2 ही डाली है कि 25/2 को उसका जवाब आएगा, हमारे गवाह आएंगे, उसके बाद फिर एक डेट पड़ जाएगी बहस पे अगर सब कुछ कंक्लूड हो गया। अगर अदालत सुखबीर सिंह बादल उनको बुलाती है दोबारा, फिर उनको आना पड़ेगा या आएंगे कैसे? सरदार सुखबीर सिंह बादल और जो बादल फैमिली है, इनको हिंदुस्तान के कानून में बहुत विश्वास है। पहले मोहाली में भी केस था, वहीं मैं वकील था, वहां से भी बाइज्जत भरी हुए हैं और जब भी अदालत बुलाएगी 25 से पहले ऑर्डर कर देंगे, 25 से पहले भी आ जाएंगे। आज के लिए ऑर्डर हुआ, आज के लिए भी आ गए। बादल फैमिली पर कितने केसेस हैं? वो सब खत्म हो गए, एक ही रहता है, लास्ट केस है, दिस इज द लास्ट केस। और ये भी मदई ने, आई अगेन रिपीट, आपका टाइम वेस्ट कर रहा हूँ, उसने 5 साल खुद अपने केस को स्टे करवा के रखा। जदों सुखबीर सिंह बादल नूं मिलण दे संबंध विच यूथ कांग्रेस दे हलका इंचार्ज तनजीत सिंह धणी नाल गल कीती तां उन्हां दस्या कि उह पंजाब दे उप मुख मंत्री सुखबीर सिंह बादल नूं मिलना चाहुंदे सी, पर उन्हां नूं पुलिस वल्लों साथियां समेत रस्ते विच ही गिरफ्तार कर लिया गया है। इस दौरान धणी ने फरीदकोट दे MLA दीप मल्होत्रा दी हाजिरी विच शराब दा सेवन करन दे गंभीर दोष लाउंदिआं कहा कि फरीदकोट दे क्लब विच होए इक समागम दौरान स्कूल दीआं बच्चियां नूं ਚਾਇਆ ਗਿਆ ਸੀ ਤੇ ਵਿਦਿਆਰਥਣਾਂ ਦੇ ਸਾਹਮਣੇ ਸ਼ਰਾਬ ਦਾ ਸੇਵਨ ਕੀਤਾ ਜਾ ਰਿਹਾ ਸੀ। ਇਸ ਮਾਮਲੇ ਨੂੰ ਲੈ ਕੇ ਉਹ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਰਸਤੇ ਵਿੱਚ ਹੀ ਗ੍ਰਿਫਤਾਰ ਕਰ ਲਿਆ ਗਿਆ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ, ਜਗਤ ਸੇਵਕ WebTV।
ਆਫੀਸਰ ਕਲੱਬ ਦੇ ਵਿੱਚ ਇੱਕ ਫੰਕਸ਼ਨ ਰੱਖਿਆ ਗਿਆ ਸੀਗਾ ਜਿਹੜਾ ਸਮਾਜ ਦੀਆਂ ਕਰੀਤੀਆਂ ਦੇ ਖਿਲਾਫ, ਪਰ ਉੱਥੇ ਇੱਥੋਂ ਦਾ ਜਿਹੜਾ ਮੁੱਖ ਮਹਿਮਾਨ ਸੀ ਦੀਪ ਮਲਹੋਤਰਾ, ਜਿਹੜਾ ਅਕਾਲੀ ਦਲ ਦਾ ਵਿਧਾਇਕ ਹੈ, ਉਹਦੇ ਨਾਲ SSP ਸਾਹਿਬ, DC ਸਾਹਿਬ ਉੱਥੇ ਜਿਹੜੇ ਮੁੱਖ ਮਹਿਮਾਨ ਸੀਗੇ। ਉਹ ਕੀ ਹੋਇਆ ਕਿ ਉੱਥੇ ਸਾਡੇ ਸਕੂਲ ਦੀਆਂ ਬੱਚੀਆਂ ਨੂੰ ਲਿਜਾਇਆ ਗਿਆ, ਗਿੱਧਾ ਪਾਉਣ ਲਈ ਉਹਨਾਂ ਨੂੰ ਲਿਜਾਇਆ ਗਿਆ, ਪਰ ਜਦੋਂ ਉੱਥੇ ਹੀ ਸਾਡੇ ਉਹ ਸਕੂਲ ਦੀਆਂ ਬੱਚੀਆਂ ਸੀ, ਉੱਥੇ ਸ਼ਰਾਬ ਦਾ ਸੇਵਨ ਹੋਇਆ ਔਰ ਬੱਚੀਆਂ ਦੀ ਹਾਜ਼ਰੀ ਦੇ ਵਿੱਚ ਹੀ ਉਹਨਾਂ ਨੇ ਇਹ ਨਹੀਂ ਸਮਝਿਆ ਕਿ ਅਸੀਂ ਕੀ ਕਰ ਰਹੇ ਹਾਂ। ਸ਼ਰਾਬ ਦਾ ਇੱਕ ਵੱਡਾ ਵਪਾਰੀ ਦੀਪ ਮਲਹੋਤਰਾ, ਉਹਨੂੰ ਕੁਛ ਨਹੀਂ ਦਿਸ ਰਿਹਾ, ਉੱਥੇ ਸਾਡੇ ਸਕੂਲ ਦੀਆਂ ਬੱਚੀਆਂ ਮੌਜੂਦ ਹੈ, ਉੱਥੇ ਸ਼ਰਾਬ ਦਾ ਸੇਵਨ ਹੋ ਰਿਹਾ। ਅਸੀਂ ਇਸ ਗੱਲ ਦਾ ਸੁਖਬੀਰ ਸਿੰਘ ਬਾਦਲ ਤੋਂ ਜਵਾਬ ਲੈਣਾ ਚਾਹੁੰਦੇ ਸੀ ਕਿ ਤੁਸੀਂ ਇਹ ਦੱਸਣਾ ਚਾਹੁੰਦੇ ਸੀ, ਅਸੀਂ ਪੁੱਛਣਾ ਚਾਹੁੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇਹ ਦੱਸੋ ਕਿ ਤੁਹਾਡੇ ਅਕਾਲੀ ਦਲ ਦਾ ਵਿਧਾਇਕ ਜਿਹੜਾ ਉੱਥੇ ਮੁੱਖ ਮਹਿਮਾਨ ਸੀ, ਉਹਦੀ ਹਾਜ਼ਰੀ ਦੇ ਵਿੱਚ ਸਾਡੀਆਂ ਬੱਚੀਆਂ ਨੂੰ ਦੇ ਸਾਹਮਣੇ ਕਿਸ ਤਰੀਕੇ ਨਾਲ ਸ਼ਰਾਬ ਵਰਤਾਈ ਗਈ, ਉੱਥੇ ਸ਼ਰਾਬ ਪੀਂਦੇ ਹੋਏ ਸਾਰੀਆਂ ਫੋਟੋ ਜਿਹੜੀਆਂ ਵਾਇਰਲ ਹੋਈਆਂ ਨੇ। ਔਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸੀ ਕਿ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਜਿਹੜੇ ਨਿੱਤ ਡਰਾਮੇ ਕਰਦੀ ਹੈ ਨੰਨੀ ਛਾਂ ਦੇ ਔਰ ਵੱਡੇ ਵੱਡੇ ਇਸ਼ਤਿਹਾਰ ਔਰ ਕਿਵੇਂ ਉਹ ਜਿਹੜਾ TV ਤੇ ਔਰ ਅਖਬਾਰਾਂ ਤੇ ਵੱਡੀ ਵੱਡੀ ਐਡ ਨਿੱਤ ਜਾਂ ਲੱਖਾਂ ਰੁਪਈਆਂ ਦਾ ਖਰਚਾ ਜਿਹੜਾ ਕਰ ਰਹੀ ਹੈ ਨੰਨੀ ਛਾਂ ਤੇ, ਉਹ ਡਰਾਮੇ ਨੂੰ ਬੰਦ ਕਰੋ ਔਰ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਸੁਰੱਖਿਅਤ ਹੋਣੀ ਚਾਹੀਦੀ ਹੈ, ਇਹ ਜਿਹੜੀਆਂ ਲਾਹਨਤਾਂ ਨੂੰ ਬੰਦ ਕਰਨਾ ਚਾਹੀਦਾ। ਸਾਨੂੰ ਇਹਨਾਂ ਨੇ ਇੱਥੇ, ਅਸੀਂ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਅੱਜ ਜਿਹੜਾ ਸਵਾਲ ਕਰਨ ਲਈ ਜਾ ਰਹੇ ਸੀਗੇ, ਸਾਨੂੰ ਇੱਥੋਂ ਦੀ ਪੁਲਿਸ ਨੇ ਸਾਨੂੰ ਗ੍ਰਿਫਤਾਰ ਕਰ ਲਿਆ, ਸਾਨੂੰ ਗ੍ਰਿਫਤਾਰ ਕਰਕੇ ਜੇ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ, ਜਿੱਥੇ ਵੀ ਲੈ ਕੇ ਜਾਣ ਲਿਜਾਣ ਲਈ ਤਿਆਰ ਹੈ, ਪਰ ਇਸ ਅਸੀਂ ਮੰਗ ਨੂੰ ਔਰ ਸਾਡੀ ਇਸ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਣ ਨਹੀਂ ਦੇਵਾਂਗੇ, ਸਰਕਾਰ ਦੇ ਖਿਲਾਫ਼ ਇਸ ਆਵਾਜ਼ ਨੂੰ ਬੁਲੰਦ ਰੱਖਾਂਗੇ।